सत श्री अकाल जी सारयां नूं, राम राम सलाम। मैं तुहाडा दोस्त एंड होस्ट बिट्टू निजामपुर स्वागत करदा जी एक न्यू होर वीडियो विच। किसान वीरो, अज आपां खड़े हां सहर पैल अपने फार्म ट्रैक वाले की एजेंसी विच, जो कि दाणा मंडी विच आ इन्हां दी लोकेशन। अज आपां जो अक्तूबर दे विच फार्म ट्रैक 6055 क्लासिक लुक दे विच कंपनी वल्लों लॉन्च किया गया, हजे एक महीना ही होया, इसे महीने लॉन्च करिया, इहदे बारे आपां तुहानूं जानकारी लवांगे बाई जी तों, प्रॉपर थोड़ी जानकारी देवे की ये खूबिया ने, की खासियत आ, पहला नालों फर्क आ। ये CRDI ट्रैक्टर आ, तो बिल्कुल कार वर्गा, तो बड़िया गल्ला ना करते हुए वाद्या वीडियो वाल करद वीर ना गल्ला मत आ जाओ कर फिर, तो बने रहो वीडियो नाल। जे वीडियो वधिया लगे तो वीडियो शेयर जरूर कर दिया करो, आ जाओ कर फिर। हाँ जी, सत श्री अकाल वीर जी। सत श्री अकाल सर। वीर जी, पहला तो किसान वीर अपना नाम तो अपनी फर्म का नाम दस दे एक बार जरूर। सर, मेरा नाम बलजीत सिंह है। मैं स्कॉट्स कंपनी तो, स्कॉट्स कुबोटा कंपनी तो इंपलाई है। ठीक है जी। ए, मैं सर्विस देखदा इस एरिए दी, सर्विस डिपार्टमेंट। हाँ जी। ते अज असी पायल एजेंसी च बैठे हैं, जो कि लुधियाना डिस्ट्रिक्ट विच है। हाँ, पल्ला ट्रैक्टर पायल एजेंसी च। हाँ जी। जो कि तुसी बड़ा वधिया काम कर रहे हो, तो ये साडी नवीं सीरीज आई है। हाँ जी। वर्ल्ड ट्रैक, जो कि मतलब पहले एक्सपोर्ट तो पहले भी होंदी सी ये सीरीज, लेकिन इंडिया च हुण लॉन्च हुई है। ठीक है जी। ते टोटली डिजाइन चेंज है दा, ते ए वर्ड मैक सीरीज है, जिदा तुसी देखोगे स्टाइलिश लुक है। हां जी, हां जी। इच बहुत ज्यादा फंक्शन होर फीचर्स ऐड किते आ। ठीक है जी। मतलब काफी ज्यादा इच फीचर्स ने, ते जो कि तुहानू हुण अग्गे अग्गे दिखाने आ। हां जी, आपां पहला फ्रंट तों स्टार्ट करदे आ। फ्रंट तों पहला तुसी इह देखो, क्रोम दित्ती है ते स्टाइलिश लाइट्स ने इहदियां। हां जी, LED लाइट ने, बड़ी जानी सोहणी लगदी आ। किसान वीरो, जे देख सकदे हो तुसी, जाली वगैरह कने, ते इह टू व्हील ड्राइव है, दा एक्सल भी फ्रंट एक्सल एडजस्टेबल है। ठीक है जी। ते जिहड़ा फोर व्हील ड्राइव सीरीज है, उहदा जैक अपने जिहड़े वेट आंदे आ फ्रंट वेट, उह वी नाल ही आंदे। इच वी ऑप्शन है, लगवा सकदे आ। हां जी, आपां लगवा सकदे आ। बिल्कुल बिल्कुल। ते बाकी इहदा पुश बटन है। अच्छा जी। पुश बटन दे नाल बोनट उपर हो जाता है। ते आ ब्रांडिंग आ गई फार्म ट्रैक दी, इक लोगो बड़ा प्यारा लोगो आया। हां जी, हां, ये उपर करती है इस बार, ये उपर करती है। तो पुश बटन तो ओपन हो जाता है। बढ़िया कारा दी डिग्गी मंगू खोलदा जी। हां बिल्कुल, डबल जैक लगे होया कि नहीं। बिल्कुल बिल्कुल। ते जे आपां गल करिए स्टार्टिंग तों जी अपने इहदे बारे, इहदा जिहड़ा फ्लीट गार्ड है, ये भी चेंज है। हां जी। इहदा अगर आपां गल करिए ट्रैक्टर दा, सब कुछ ही चेंज है। अच्छा जी। ये मतलब ये सीरीज ही वक्री है। ठीक है जी। इहदे च आपां अग्गे तो शुरू कर लैंदे आ। इहदा जिहड़ा एयर क्लीनर है, ये भी चेंज है, डिजाइन उही है। हां जी। लेकिन अंदरों फिल्टरां दा फर्क है। ये भी नाल वक्रा इधर साइड ते लाया जी। हां जी, ये फ्लीट गार्ड है। अच्छा। माड़ी मोटी सफाई है, प्री क्लीनर है एक तरीके दा। ये आप ही कर दिंदा, खुद ही कर दिंदा, खुद ही कर दिंदा सफाई जी। ठीक है। बैटरी आ गई अगे, अगे बैटरी आ गई, जो फ्रंट वेट का भी काम करती है। स्पेस प्रॉपर जिदा यूटिलाइज की है ट्रैक्टर की। प्रेशर बिल्ड करना है, जो कि पहले 250-280 प्रेशर है। 1500 इंजेक्टर जो डीजल स्प्रे करता है पिस्टन के उत्ते। हाँ जी। तो वह उन्ना ही वधिया बर्न होएगा। हाँ जी, क्योंकि उन्नी बरीकी च स्प्रे होएगा तो पिस्टन के उत्ते, तो उन्ना ही ज्यादा अच्छा बर्न होएगा। सही गल है जी। अनबर्न गैसिस घट निकलनगियां, कच्चा तेल घट निकलेगा, क्योंकि ये मेन टेक्नोलॉजी ए है। ठीक है जी। ये गवर्नमेंट ने हुण कीता है। हाँ, लेकिन बहुत पहले आ जाना चाहिए सी। हाँ जी। तो ये हुण इंजन च जो मेजर रोल है एदा ही है। ठीक है जी। दूसरा, ये हर एक दो फिल्टर ने। ठीक है जी। ते अपना जेड़ा रेस वाला पैडल दा कंट्रोल है, इत्थे ही है सारा। ठीक है जी। सारा जने आप दे आपे कंट्रोल करदा है, अपने आप कंट्रोल करदा है। आ देख सकदे हो किसान वीरो, तुसीं थल्ले तों सारा पूरा। ते ए ECU आ गया,
ਜਿਹਨੂੰ ECM ਵੀ ਕਈ ਬੋਲ ਦਿੰਦੇ ਆ। ਅੱਛਾ ਜੀ, ਹਾਂਜੀ ਹਾਂਜੀ, ਤੇ ਕਾਰਾਂ ਦੀ ਤਰ੍ਹਾਂ ਨਾ, ਕਾਰਾਂ ਦੀ ਤਰ੍ਹਾਂ, ਹਾਂਜੀ। ਔਰ ਮੇਨ ਜਿਹੜਾ ਸਿਲੈਂਸਰ ਹੈ ਉਹਦੀ ਪੱਠੀ ਅੰਦਰ ਕਰਤੀ ਹੈ। ਠੀਕ ਹੈ ਜੀ। ਜਿੱਦਾਂ ਪੋਲਿਊਸ਼ਨ ਨੂੰ ਕੰਟਰੋਲ ਕਰਨ ਲਈ ਗਵਰਨਮੈਂਟ ਨੇ ਨੋਰਮਸ ਜਾਰੀ ਕੀਤੇ ਆ, ਤੇ ਇਹ ਚ ਜਿਹੜਾ ਪੋਲਿਊਸ਼ਨ ਆ ਉਹ ਬਹੁਤ ਜ਼ਿਆਦਾ ਕੰਟਰੋਲ ਹੋ ਗਿਆ। 60% 75% ਦੇ ਕਰੀਬ ਜਿਹੜਾ ਪਹਿਲਾਂ ਨਿਕਲਦਾ ਸੀ ਉਹਨੂੰ ਕੰਟਰੋਲ ਕਰ ਲਿਆ ਹੁਣ ਆਪਾਂ। ਠੀਕ ਆ ਜੀ। ਉਹ ਆਪਾਂ ਢੋਲਕੀ ਵੀ ਕਹਿ ਦਿੰਦੇ ਆ ਪੰਜਾਬੀ ਭਾਸ਼ਾ ਦੇ ਵਿੱਚ, ਕਹਿੰਦੇ ਬਿਲਕੁਲ। ਤੇ ਆਹ ਵਾਲਾ ਜੀ, ਇਹ ਸਟੀਅਰਿੰਗ ਦਾ, ਇਹ ਆਇਲ ਟੈਂਕ ਹੈ, ਪਾਵਰ ਸਟੀਅਰਿੰਗ ਦਾ। ਅੱਛਾ ਜੀ। ਤੇ ਇਹ ਪਹਿਲਾਂ ਵਾਲੀ ਡਿਜ਼ਾਈਨ ਹੈ। ਠੀਕ ਆ ਜੀ, ਇਹ ਚ ਨਹੀਂ ਹੈ ਚੇਂਜ ਕੁਛ ਵੀ। ਹਾਂਜੀ ਹਾਂਜੀ। ਤੇ ਬਾਕੀ ਠੀਕ ਆ ਜੀ, ਉਸ ਸਾਈਡ ਆਓਗੇ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਂਦੇ ਆ। ਇਹਦੇ ਚ ਤੁਸੀਂ ਦੇਖੋਗੇ ਬਟਨ ਵੀ ਲੱਗਿਆ ਹੋਇਆ ਇੱਕ। ਹਾਂਜੀ, ਆਪਾਂ ਪਹਿਲਾਂ ਇੰਜਨ ਬਾਰੇ ਦੱਸ ਦਈਏ ਸਰ, ਇੰਜਨ ਦੀ ਟੈਕਨੋਲੋਜੀ ਦੀ ਬਾਰੇ ਫਿਰ ਆਪਾਂ ਉੱਧਰ ਚੱਲ ਰਹੇ ਹਾਂ। ਜਿਹੜੇ ਸੈਂਸਰ ਲੱਗੇ ਹੋਏ ਆ, ਹਾਂਜੀ, ਉਹਨਾਂ ਸਭ ਚੀਜ਼ਾਂ ਦਾ ਕੰਟਰੋਲ ਇੱਥੇ ਕਲਸਟਰ ਤੇ ਦਿੱਤਾ ਗਿਆ। ਅੱਛਾ ਜੀ, ਠੀਕ ਹੈ। ਤੇ ਜਿਹੜਾ ਮੈਂ ਕਹਿੰਦਾ ਸੀ ਪ੍ਰੋਬਲਮ ਦੱਸਦਾ ਤੇ ਉਹਦਾ ਸੋਲੂਸ਼ਨ ਵੀ ਕਰਨਾ। ਹਾਂਜੀ, ਇੱਥੇ ਚੈੱਕ ਇਹਦੇ ਬੋਸ਼ ਦਾ ਸਾਡੇ ਕੋਲ ਟੂਲ ਹੈ। ਅੱਛਾ, ਉਹ ਲੱਗ ਜਾਂਦਾ। ਇਸੇ ਚੀਜ਼ਾਂ ਨਾਲ ਹੀ ਇਹਨਾਂ ਦੀ ਸੈਟਿੰਗਸ ਹੁੰਦੀਆਂ, ਅਗਰ ਰੱਬ ਨਾ ਕਰੇ ਕੋਈ ਦਿੱਕਤ ਆਉਂਦੀ ਹੈ ਤਾਂ ਇੱਥੋਂ ਹੀ ਸੈਟਿੰਗ ਹੁੰਦੀ ਹੈ। ਯਾਨੀ ਇੱਕ ਮੈਂ ਤੁਹਾਨੂੰ ਕੁਐਸਚਨ ਕਰਦਾ, ਯਾਨੀ ਇੱਕ ਕਿਸਾਨਾਂ ਦੇ ਵਿੱਚ ਆਪਣੇ ਬਹੁਤ ਡਰ ਬਸਿਆ ਹੋਇਆ। ਹਾਂਜੀ ਬਈ, ਜਿਹੜੀ CRD ਟੈਕਨੋਲੋਜੀ ਹੈ ਵੀ ਵਧੀਆ ਨਹੀਂ ਹੈਗੀ, ਐ ਨਹੀਂ ਹੈਗੀ। ਚਲੋ ਮੈਂ ਤਾਂ ਵੀਡੀਓ ਬਣਾਉਣਾ ਨਾ, ਯਾਨੀ ਤੁਸੀਂ ਦੱਸੋ ਵੀ CRD ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਖਰਾਬੀ ਤਾਂ ਨਹੀਂ ਆਉਂਦੀ? ਕੋਈ ਨਹੀਂ ਆਉਂਦੀ। ਡੈਕ ਲਾ ਲਓ, ਡੈਕ ਨਾਲ ਖਰਾਬੀ ਆ ਜਾਂਦੀ ਹੈ ਇਹਦੇ ਵਿੱਚ? ਨਹੀਂ, ਇਦਾਂ ਦੀ ਕੋਈ ਚੀਜ਼ ਨਹੀਂ ਹੈ। ਹਾਂਜੀ, ਹੁਣ ਡੈਕ ਜੇ ਕੋਈ ਤੁਸੀਂ ਅਣਜਾਣ ਬੰਦੇ ਤੋਂ ਲਵਾਓਗੇ, ਹਾਂਜੀ, ਹੋ ਸਕਦਾ ਮੇਨ ਵਾਇਰ ਨਾਲ ਕੱਟ ਕਰਦੇ ਹੋ। ਹਾਂਜੀ, ਤਾਂ ਫਿਰ ਜਿਹੜਾ ਪੁਆਇੰਟ ਦਿੱਤਾ ਉਸ ਤੋਂ ਤੁਸੀਂ ਡੈਕ ਲਗਵਾਓ। ਹਾਂਜੀ, ਔਰ ਇਹ ਜਿਹੜਾ ਕਿਸਾਨਾਂ ਦੇ ਫਾਰਮਰਸ ਦੇ ਅੰਦਰ ਇਹ ਦਿਮਾਗ 'ਚ ਡਾਊਟ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਇਦਾਂ ਦਾ ਕੁਛ ਨਹੀਂ ਹੈ। ਠੀਕ ਹੈ। ਬਲਕਿ ਆਪਣੀ ਅਗਰ ਇਹ 'ਚ ਪ੍ਰੋਬਲਮ ਆ ਵੀ ਜਾਵੇ ਨਾ, ਇਹ ਆਪ ਹੀ ਦੱਸ ਦਿੰਦਾ। ਹਾਂਜੀ, ਇੱਕ ਬੁੱਕ ਦਿੰਦੇ ਨਾਲ, ਠੀਕ ਹੈ, ਉਹਦੇ 'ਚ ਕੋਡ ਆ ਜਾਂਦਾ। ਠੀਕ ਹੈ। ਡਿਸਪਲੇ 'ਚ ਮੰਨ ਲਓ ਜੇ ਕੋਈ ਕੋਡ ਆਇਆ, ਉਹ ਬੁੱਕ ਤੇ ਉਹਦਾ ਕੋਡ ਦੇ ਅੱਗੇ ਕੀ ਪ੍ਰੋਬਲਮ ਹੈ ਤੇ ਕੀ ਇਲਾਜ ਹੈ, ਠੀਕ ਹੈ, ਕਿਸਾਨ ਨੂੰ ਵੀ ਦੱਸਿਆ ਗਿਆ। ਠੀਕ ਹੈ ਜੀ। ਤੇ ਆਹ ਆਪਣੇ ਹਾਈਡ੍ਰੋਲਿਕ ਦੇ ਫਿਲਟਰ ਆ ਗਏ। ਇਹ ਹਾਂਜੀ ਇੰਜਨ ਆਇਲ ਫਿਲਟਰ ਆ ਗਿਆ, ਇਹ ਹਾਈਡ੍ਰੋਲਿਕ ਫਿਲਟਰ ਆ ਗਿਆ। ਆਹ ਪੰਪੇ ਤੇ ਵੱਖਰੋ ਵੱਖਰੇ ਨੇ ਜੀ? ਨਹੀਂ, ਇੱਕੋ ਹੀ ਪੰਪ ਹੈ, ਦਾ ਪਾਵਰ ਔਰ ਹਾਈਡ੍ਰੋਲਿਕ ਦਾ ਔਰ ਸਟੀਅਰਿੰਗ ਦੇਖੋ ਹੀ ਹੈ। ਠੀਕ ਹੈ ਜੀ। ਅਲਟਰਨੇਟਰ ਹੋ ਗਿਆ। ਹਾਂਜੀ। ਫੈਨ ਚੇਂਜ ਕੀਤਾ ਹੈ। ਹਾਂਜੀ। ਅੱਛਾ, ਆਹ ਵਾਲਾ ਫੈਨ ਵੀ ਚੇਂਜ ਕਰਤਾ? ਬਿਲਕੁਲ ਬਿਲਕੁਲ। ਠੀਕ ਹੈ ਜੀ। ਤੇ ਆਹ ਵਾਲੀ ਕੀ ਚੀਜ਼? ਇਹ ਸਰ ਅਗਰ ਮੈਂ ਸਿੱਧੀ ਤਰੀਕੀ ਸਮਝਾਵਾਂ, ਇਹ ਅਗਰ ਮੰਨ ਲਓ ਭਾਫ਼ ਦੀ ਵਜ੍ਹਾ ਨਾਲ ਕਈ ਵਾਰ ਨਾ ਇੰਜਨ ਦਾ ਤੇਲ ਬਾਹਰ ਨਿਕਲ ਜਾਂਦਾ ਸੀ ਭਾਫ਼ ਦੀ ਫੋਮ 'ਚ। ਠੀਕ ਹੈ ਜੀ। ਇਹ ਕੰਟਰੋਲ ਕਰਕੇ ਉਹਨੂੰ ਇੰਜਨ 'ਚ ਹੀ ਡਰੇਨ ਕਰ ਦਿੰਦਾ। ਠੀਕ ਹੈ ਜੀ। ਮਤਲਬ ਕਿ ਕੋਈ ਭਾਫ਼ ਦੇ ਵਿੱਚ ਵੀ ਅਗਰ ਆਇਲ ਆਉਂਦਾ ਤੇ ਉਹ ਇੰਜਨ ਦੇ ਅੰਦਰ ਹੀ ਜਾਂਦਾ। ਤੇ ਜੇ ਆਪਣਾ ਕਈ ਵਾਰ ਇਹਦੇ ਵਿੱਚ ਕੋਈ ਤੇਲ ਵਗੈਰਾ ਖਤਮ ਹੋ ਜਾਵੇ ਜੀ, ਤੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਵੀ ਆਪਾਂ ਜਿਵੇਂ ਅੱਗੇ ਹਵਾ ਕੱਢ ਦਿੰਦੇ ਸੀ ਪੰਪ ਤੋਂ? ਨਹੀਂ, ਇਹਦੇ ਇਦਾਂ ਦੀ ਦਿੱਕਤ ਨਹੀਂ ਆਉਂਦੀ ਵੀ, ਪਰ ਡੀਜ਼ਲ ਸੁੱਕਾ ਚੱਲਣਾ ਨਹੀਂ ਪੰਪ ਚਾਹੀਦਾ। ਹਾਂਜੀ ਹਾਂਜੀ। ਕਿਸੇ ਵੀ ਟਰੈਕਟਰ ਦਾ ਕਲਰ ਸੀ ਹੈ ਨਹੀਂ? ਹਾਂਜੀ ਹਾਂਜੀ। ਕਿਸੇ ਦਾ ਵੀ ਉਹ ਪਲੰਜਰ ਰਗੜੇ ਜਾਂਦੇ ਅਗਰ ਸੁੱਕਾ ਚੱਲ ਗਿਆ ਜੀ। ਤੇ ਇਹ ਕੱਲਾ ਇਹ ਨਹੀਂ ਹੈ ਵੀ CRD ਨੂੰ ਨਹੀਂ ਚੱਲਣ ਦੇਣਾ, ਦੂਜੇ ਨੂੰ ਵੀ ਨਹੀਂ ਚੱਲਣ ਦੇਣਾ ਚਾਹੀਦਾ ਸੁੱਕੇ ਨੂੰ। ਕਿਸਾਨ ਵੀਰ, ਆਪਾਂ ਇੱਕ ਵਾਰ ਸੋਹ ਬੰਦ ਕਰ ਦਈਏ, ਫਿਰ ਤੁਹਾਨੂੰ ਉਧਰੋਂ ਵੀ ਦਿਖਾਉਂਦੇ ਆ ਅੱਗੇ ਪਿੱਛੋਂ। ਤੁਸੀਂ ਇੱਕ ਵਾਰ ਲੁੱਕ ਦੇਖ ਲਓ ਦੋਨਾਂ ਸਾਈਡਾਂ ਤੋਂ, ਯਾਨੀ ਪੂਰਾ ਜੈਂਕੀ ਬਣਾਇਆ ਹੋਇਆ, ਜਿਹੜਾ ਆਪਾਂ ਕਹਿ ਦਈਏ ਵੀ ਜੈਂਕੀ ਨੇ, ਵਧੀਆ LED ਲਾਈਟਾਂ ਨੇ ਜੀ, ਆਪਾਂ ਕਹਿ ਦਈਏ ਇੰਡੀਕੇਟਰ ਵੀ ਇਹਦਾ ਚੇਂਜ ਕਰਤੇ ਜੀ, ਹਨਾ? ਬਿਲਕੁਲ ਸਰ, ਬਿਲਕੁਲ। ਬੜੇ ਉਦੋਂ ਵੀ ਜ਼ਿਆਦਾ ਘੈਂਟ ਬਣਾਤੇ LED। ਇਹ ਆਪਾਂ ਚਲਾ ਕੇ ਦਿਖਾਵਾਂਗੇ। ਹਾਂਜੀ, ਆਹ ਦੋ ਸਟੈਪ ਚੜ੍ਹਨੂ ਆ, ਤੇ ਚੜ੍ਹ ਜਾਓ ਜੀ ਉੱਪਰ, ਚੜ੍ਹ ਜਾਓ ਤੁਸੀਂ, ਮੈਂ ਨਾਲ ਇੱਧਰ ਸਾਈਡ ਤੇ ਖੜ ਕੇ ਬਣਾ ਲਾਂਗਾ। ਤੇ ਦੇਖੋ ਸਰ, ਸਟਾਈਲਿਸ਼ ਕਲਸਟਰ ਹੈ, ਕਲਸਟਰ ਦੇਖੋ। ਹਾਂਜੀ, ਇਹ ਪਹਿਲਾਂ ਨਾਲੋਂ ਚੇਂਜ ਕਰਤਾ ਨਾ ਜੀ? ਬਿਲਕੁਲ, ਕਈ ਚੀਜ਼ਾਂ ਚੇਂਜ ਨੇ ਇਸ 'ਚ। ਹਾਂਜੀ, ਤੇ ਜਿੱਦਾਂ ਆਹ ਇੰਡੀਕੇਟਰ ਚੱਲ ਰਿਹਾ ਸੀ, ਕਾਰਬੋਂਗ ਇੰਡੀਕੇਟਰ ਦਿੱਤਾ ਸਵਿੱਚ। ਹਾਂਜੀ ਹਾਂਜੀ, ਦੇਖੋ ਤੁਸੀਂ, ਹਾਂ ਉੱਤੇ ਡਿਸਪਲੇ 'ਚ, ਡਿਸਪਲੇ ਤੇ ਵੀ ਆਉਂਦਾ ਸਾਰਾ, ਤੇ ਸਾਡੇ ਕੋਲ ਵੀ ਲਿਸਟ ਰਹਿੰਦੀ ਹੈ, ਅਸੀਂ ਫੋਨ ਤੇ ਵੀ ਸਮਝਾ ਸਕਦੇ ਹਾਂ ਵੀ ਇੱਦਾਂ ਇੱਦਾਂ ਚੈੱਕ ਕਰੋ। ਆਪਣੀ ਫੋਰਮੈਟ ਦੀ ਬਲਿੰਕਰ ਦੀ ਹੈ, ਚਾਰੋ ਬਲਿੰਕਰ ਆਨ ਹੋ ਜਾ ਰੇਸ ਆ ਗਈ, ਤੇ ਆਪਾਂ ਇਧਰ ਵੀ ਦਿਖਾ ਦਈਏ। ਆਹ ਦੱਸ ਦੋ ਜੀ ਮੋਡ ਜਿਹੜੇ ਆ, ਇਹ ਸਰ ਇੱਕੋ ਨੋਰਮਲ ਤੇ ਬੂਸਟ ਮੋਡ ਹੈ। ਠੀਕ ਹੈ ਜੀ। ਤੇ ਇਹਦੇ ਨਾਲ ਕੀ ਹੈ, ਜਿਵੇਂ ਮੰਨ ਲਓ ਆਪਾਂ ਟਰਾਲੀ ਲੈ ਕੇ ਜਾ ਰਹੇ ਹਾਂ, ਇੱਕ ਤਾਂ ਟਰਾਲੀ ਹੁੰਦੀ ਹੈ ਖੇਤਾਂ ਚੋਂ ਕੱਢਣੀ, ਉਦੋਂ ਸਾਨੂੰ ਤਾਕਤ ਚਾਹੀਦੀ ਹੁੰਦੀ ਹੈ ਟਰੈਕਟਰ ਦੀ। ਜਦੋਂ ਅਸੀਂ ਰੋਡ ਤੇ ਲੈ ਕੇ ਜਾਂਦੇ ਹਾਂ ਉਦੋਂ ਸਾਨੂੰ ਤਾਕਤ ਨਹੀਂ, ਉਦੋਂ ਸਾਨੂੰ ਸਪੀਡ ਹੀ ਚਾਹੀਦੀ ਹੁੰਦੀ ਹੈ, ਤਾਕਤ ਘੱਟ ਚਾਹੀਦੀ ਹੁੰਦੀ ਹੈ, ਸਪੀਡ ਜ਼ਿਆਦਾ ਚਾਹੀਦੀ ਹੈ। ਹਾਂਜੀ ਹਾਂਜੀ। ਤਾਂ ਇਹ ਇੱਕ ਤਰੀਕੇ ਕੰਟਰੋਲ ਕਰ ਦਿੰਦਾ ਇੰਜਨ ਦੀ ਪਾਵਰ ਨੂੰ, ਜਿਸ ਦੇ ਨਾਲ ਡੀਜ਼ਲ ਦੀ ਬੱਚਤ ਹੁੰਦੀ ਹੈ। ਹਾਂਜੀ, ਆਪਣੇ ਤਿੰਨ ਮੋਡ ਆ ਗਏ, ਯਾਨੀ ਤਿੰਨ ਮੋਡ ਆ ਗਏ ਆ ਜੀ, ਆਪਾਂ ਪਾਵਰ ਯੂਜ਼ ਕਰਨੀ ਹੈ ਉਦਾਂ ਦੀ ਯੂਜ਼ ਕਰ ਸਕਦੇ ਹਾਂ। ਬਿਲਕੁਲ, ਜਿੱਦਾਂ ਸਪੋਰਟਸ ਕਾਰਾਂ 'ਚ ਵੀ ਆਉਂਦੇ ਆ, ਹਾਂਜੀ ਹਾਂਜੀ, ਬਟਨ ਆਉਂਦੇ ਆ ਬੂਸਟ ਨੋਰਮਲ ਇੱਕ, ਉਦਾਂ ਹੀ ਇਹਦੇ 'ਚ ਟੈਕਨੋਲੋਜੀ ਦਿੱਤੀ ਹੈ। ਵਧੀਆ ਸਟੀਅਰਿੰਗ ਆ ਜੀ, ਸਟੀਅਰਿੰਗ ਵੀਲ ਚੇਂਜ ਹੈ। ਹਾਂਜੀ, ਫਾਰਮ ਟਰੈਕ ਦੀ ਬ੍ਰਾਂਡਿੰਗ ਹੈ ਇੱਥੇ, ਦੇਖੋ ਐਡਜਸਟੇਬਲ ਸੀਟ ਆ, ਕਿਸਾਨ ਭਰਾ ਐਡਜਸਟੇਬਲ ਸੀਟ ਹੈ, ਉੱਪਰ ਥੱਲੇ
ਬਿਲਕੁਲ ਤੇ ਇਸ ਸਾਈਡ ਤੋਂ ਵੀ ਦੱਸ ਦਿਓ ਗੇਅਰ ਵੀ ਦੇਖੋ ਮੇਨ ਸਰ ਮੈਂ ਹੁਣ ਉਹੀ ਦੱਸਣ ਲੱਗਿਆ ਸੀ ਹਾਂ ਗੇਅਰਾਂ ਤੇ ਪਲੇਟਫਾਰਮ ਦਿਖਾਓ ਤੁਸੀਂ ਬੜਾ ਖੁੱਲਾ ਪਲੇਟਫਾਰਮ ਹੈ ਇਹਦਾ ਮਤਲਬ ਜਿੱਦਾਂ ਮਰਜ਼ੀ ਚਲਾਓ ਇਹਨੂੰ ਹਾਂਜੀ ਹਾਂਜੀ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ ਹੈ ਖੁੱਲਾ ਡੁੱਲਾ ਪਲੇਟਫਾਰਮ ਹੈ ਆ ਸਸਪੈਂਡਡ ਪੈਡਲ ਆ ਗਏ ਬਿਲਕੁਲ ਤੇ ਆ ਤੁਸੀਂ ਇੱਕ ਚੀਜ਼ ਦੇਖੋ ਜਿੱਦਾਂ ਹੁਣ ਜ਼ਿਮੀਦਾਰ ਖੜਾ ਕਰ ਦਿੰਦੇ ਟਰੈਕਟਰ ਕਣਕ ਬੀਜਣ ਤੋਂ ਝੋਨਾ ਬੀਜਣ ਤੋਂ ਹਾਂਜੀ ਹਾਂਜੀ ਤਾਂ ਗੁਟਕੇ ਨਹੀਂ ਪਸੰਦ ਹੈ ਜ਼ਿਮੀਦਾਰ ਕਿਉਂਕਿ ਅੱਜ ਕੱਲ ਕੋਈ ਵੀ ਉਹ ਪਹਿਲਾਂ ਵਾਂਗੂ ਧਿਆਨ ਨਹੀਂ ਰੱਖਦੇ ਹਾਂਜੀ ਹਾਂਜੀ ਇਹ ਫੀਚਰ ਦੇ ਦਿੱਤਾ ਕੰਪਨੀ ਨੇ ਅੱਛਾ ਜੀ ਇਹਨੂੰ ਲੋਕ ਕਰਕੇ ਰੱਖ ਸਕਦੇ ਹੋ ਠੀਕ ਹੈ ਟਰੈਕਟਰ ਖੜਾ ਕਰਨਾ ਮੰਨ ਲਓ ਘਰੇ ਹਾਂਜੀ ਹਾਂਜੀ ਇਹਦੇ ਨਾਲ ਕੀ ਹੈ ਕਲੱਚ ਪਲੇਟ ਚਿਪਕੇਗੀ ਨਹੀਂ ਠੀਕ ਹੈ ਜੀ ਇਹ ਇਕੱਲੀ ਮਤਲਬ ਇਹ ਸਾਰੀਆਂ ਕੰਪਨੀਆਂ 'ਚ ਕਈ ਵਾਰ ਦਿੱਕਤ ਆ ਜਾਂਦੀ ਹੈ ਹਾਂਜੀ ਹਾਂਜੀ ਤੇ ਬਈ ਪਲੇਟ ਚਿਪਕ ਗਈ ਜੀ ਹਾਂਜੀ ਫਿਰ ਉਹ ਦੋ ਤਿੰਨ ਵਾਰ ਪੈਡਲ ਦੱਬਣਾ ਪੈਂਦਾ ਜ਼ਿਮੀਦਾਰ ਨੂੰ ਘਰੇ ਤੇ ਫਿਰ ਜਾ ਕੇ ਉਹ ਸਹੀ ਹੁੰਦਾ ਸਹੀ ਗੱਲ ਆ ਜੀ ਇਹ ਚੀਜ਼ ਪਹਿਲਾਂ ਹੀ ਬਚਾ ਕਰ ਲਓ ਤਾਂ ਜ਼ਿਆਦਾ ਚੰਗੀ ਗੱਲ ਹੈ ਹਾਂਜੀ ਹਾਂਜੀ ਵਧੀਆ ਹੀਟ ਗਾਰਡ ਲੱਗੇ ਹੋਏ ਨੇ ਖੁੱਲਾ ਪਲੇਟਫਾਰਮ ਆ ਸਾਈਡ ਤੇ ਟੂਲ ਬਾਕਸ ਆ ਗਿਆ ਕਿਸਾਨ ਵੀਰੋ ਇਹਦਾ ਆ ਦੇਖ ਸਕਦੇ ਆ ਤੁਸੀਂ ਤੇ ਹੱਥ ਫੜ ਕੇ ਚੜਨ ਨੂੰ ਵੀ ਜਾਨੀ ਆ ਪੂਰਾ ਜਿਵੇਂ ਆਪਾਂ ਗੱਡੀਆਂ ਤੇ ਦੇਖਦੇ ਆ ਉਦਾਂ ਹੀ ਦਿੱਤਾ ਹੋਇਆ ਬਿਲਕੁਲ ਸਰ ਬਿਲਕੁਲ ਤੇ ਆ ਗੇਅਰ ਦਾ ਬਾਰੇ ਦੱਸ ਦੋ ਜੀ ਆ ਗੇਅਰ ਸਰ ਆਓ ਤੁਸੀਂ ਉੱਤੇ ਆਓ ਜਰਾ ਤੇ ਆ ਗਿਆ ਜੀ ਸਭ ਤੋਂ ਪਹਿਲਾਂ ਤੇ ਇਹ ਮੇਨ ਲੀਵਰ ਹੈ ਠੀਕ ਆ ਜੀ ਇਹਦੇ ਚ 1 2 3 4 ਸਪੀਡ ਹੈ ਹਾਂਜੀ ਇਹ ਆ ਗਿਆ ਹਾਈ ਲੋ ਠੀਕ ਆ ਜੀ ਇਹ ਇਸ ਸਾਈਡ ਤੇ ਆ ਗਿਆ ਹਾਈ ਲੋ ਇਸ ਸਾਈਡ ਤੇ ਹਾਈ ਲੋ ਆ ਗਿਆ ਹਾਂਜੀ ਹੁਣ ਜਿਹੜੀ ਸਭ ਤੋਂ ਮੇਨ ਚੀਜ਼ ਹੈ ਇਹ ਚ ਫਾਰਵਰਡ ਵੀ ਹੈ ਰਿਵਰਸ ਵੀ ਹੈ ਹਾਂਜੀ ਤੇ ਸਪਲਿਟਰ ਗੇਅਰ ਵੀ ਹੈ ਠੀਕ ਆ ਜੀ ਇਸ ਚ ਕੀ ਹੈ ਮੰਨ ਲਓ 24 ਸਪੀਡਾਂ ਨੇ ਟਰੈਕਟਰ ਦੇ ਤੇ ਇਹਦੇ ਟੋਟਲ 24 ਸਪੀਡਾਂ ਨੇ ਸਪੀਡਾਂ ਟਰੈਕਟਰ 'ਚ ਨੇ ਆਹ ਦੇਖ ਲਓ ਕਿਸਾਨ ਵੀਰੋ ਸਟicker ਵੀ ਲੱਗਿਆ ਹੈ 24 ਸਪੀਡਾਂ ਦਾ ਆਪਣੀਆਂ ਦੇ ਦਿੱਤਾ 16 ਪਲੱਸ 8 ਸਪੀਡਾਂ ਨੇ ਇਹਦੀਆਂ ਹਾਂਜੀ ਤੇ ਜੋ ਕਿ 16 ਫਾਰਵਰਡ ਨੇ ਤੇ 8 ਰਿਵਰਸ ਨੇ ਠੀਕ ਆ ਜੀ ਤੇ ਇਹਦੇ 'ਚ ਅਗਰ ਆਪਾਂ ਗੱਲ ਕਰੀਏ ਜਿਵੇਂ ਮੰਨ ਲਓ ਸਿੰਕਰੋ ਮੈਸ਼ ਗੇਅਰ ਬਾਕਸ ਆ ਕਾਰ ਵਾਲਾ ਗੇਅਰ ਬਾਕਸ ਠੀਕ ਆ ਜੀ ਬੜੇ ਰਹਿ ਰਹੇ ਪੈਂਦੇ ਨੇ ਦੇਖੋ ਸ਼ਿਫਟ ਕਰਕੇ ਦੇਖੋ ਹਾਂ ਮੈਂ ਦੇਖ ਰਿਹਾ ਜੀ ਆ ਤੁਸੀਂ ਇਹ 'ਚ ਪਿੱਤਲ ਦੇ ਇੱਕ ਮਤਲਬ ਆ ਦੇਖੋ ਕਿਸਾਨ ਵੀਰੋ ਲਾ ਬੜੇ ਰਹਿ ਰਹੇ ਗੇਅਰ ਪੈਂਦੇ ਨੇ ਜੋ ਮਰਜ਼ੀ ਪਾਈ ਚਲੋ ਜਿੱਦਾਂ ਬਿਲਕੁਲ ਡਰਾਫਟ ਕੰਟਰੋਲ ਹੈ ਸਮਾਰਟ ਸਵਿਚ ਲੀਵਰ ਸੈੱਟ ਕਰ ਲਿਆ ਆਪਣਾ ਡਰਾਫਟ ਵਾਲਾ ਹਾਂਜੀ ਮੰਨ ਲਓ ਆਲੂ ਬੀਜ ਰਹੇ ਆ ਆਪਾਂ ਹਾਂਜੀ ਤੇ ਇੱਥੇ ਸੈੱਟ ਕਰ ਲਿਆ ਠੀਕ ਹੈ ਜੀ ਤਾਂ ਇਹਨੂੰ ਡਰਾਫਟ ਨੂੰ ਦੱਬ ਦੇਣਾ ਹਾਂਜੀ ਇੱਥੇ ਲੋਕ ਹੋ ਜਾਏਗਾ ਜਿੱਦਾਂ ਹੀ ਆਪਾਂ ਟਰੈਕਟਰ ਘੁਮਾਉਣਾ ਆ ਬਟਨ ਦੱਬੋ ਹਾਂਜੀ ਤੇ ਫਿਰ ਰੱਖ ਲਓ ਇੱਥੇ ਬਸ ਆ ਦੋ ਬਟਨ ਨਹੀਂ ਬਸ ਇਹ ਦੋ ਬਟਨਾਂ ਤੋਂ ਕੰਮ ਹੋਈ ਜਾਊਗਾ ਬਾਰ ਬਾਰ ਲੈਫਟ ਸਾਈਡ ਦੀ ਲੋੜ ਨਹੀਂ ਹੈ ਬਿਲਕੁਲ ਸਰ ਦੂਸਰਾ ਇਹਦੀ ਲਿਫਟ ਦੀ ਇਹ ਖੂਬੀ ਹੈ ਹਾਂਜੀ 2500 ਕਿਲੋ ਦੀ ਲਿਫਟ ਹੈ ਅੱਛਾ 2500 ਕਿਲੋ ਦੀ 2500 ਕਿਲੋ ਦੀ ਠੀਕ ਆ ਜੀ ਠੀਕ ਹੈ ਜੋ ਮਰਜ਼ੀ ਚ ਕਹੀ ਜਾਓ ਹਾਂਜੀ ਡਬਲ ਕਲੱਚ ਮੇਰੇ ਸਾਹਮਣੇ ਪੂਰੇ ਵਰਲਡ ਚ 60 ਹਾਰਸ ਪਾਵਰ ਦੇ ਟਰੈਕਟਰ ਚ 2500 ਕਿਲੋ ਇੰਟਰਨਲ ਜਿਹੜੀ ਕੰਪਨੀ ਦਿੰਦੀ ਹੈ ਕੋਈ ਨਹੀਂ ਦੇ ਰਹੀ ਕੋਈ ਨਹੀਂ ਦੇ ਰਹੀ ਸਹੀ ਗੱਲ ਆਪਾਂ ਹੀ ਦੇ ਰਹੇ ਹਾਂ ਹਾਂਜੀ ਪੰਪ ਟਰੈਕ ਇਹ ਕਲੱਚ ਆ ਗਿਆ ਮੰਨ ਲਓ ਇਹ ਸਰ ਕਲੱਚ ਆ ਗਿਆ ਡਬਲ ਕਲੱਚ ਆ ਗਿਆ ਇਹ ਆਹ ਬੜਾ ਕਾਹਦੇ ਵਾਸਤੇ ਹੈ ਜੀ ਇਹ ਸਰ ਪੀਟੀਓ ਦਾ ਅੱਛਾ ਪੀਟੀਓ ਦਾ ਪੀਟੀਓ ਦਾ ਇਹ ਚ ਰਿਵਰਸ ਫਾਰਵਰਡ ਪੀਟੀਓ ਨਿਊਟਰਲ ਤੇ ਰਿਵਰਸ ਤੇ ਮਲਟੀ ਸਪੀਡ ਵੀ ਹੈ ਹਾਂਜੀ ਗੇਅਰ ਚ ਵੀ ਚੱਲਦੀ ਹੈ ਪੀਟੀਓ ਹਾਂਜੀ ਆਹ ਦੇਖ ਸਕਦੇ ਹੋ ਕਿਸਾਨ ਵੀਰੋ ਉੱਤੇ ਲਿਖਿਆ ਵੀ ਹੋਇਆ ਬਿਲਕੁਲ ਹਾਂਜੀ ਤੇ ਬਾਕੀ ਜੋ ਇੱਥੇ ਬਹਿ ਕੇ ਫੀਲ ਆਂਦੀ ਆ ਤੁਸੀਂ ਇੱਕ ਵਾਰ ਮੈਂ ਕਹੂੰਗਾ ਵੀਡੀਓ ਚ ਵੀ ਦਿਖਾਓ ਹਾਂਜੀ ਹਾਂਜੀ ਸੀਟ ਤੇ ਬੈਠ ਗਏ ਕੋਈ ਨਾ ਉਧਰ ਚ ਆ ਜਾਣਾ ਜੀ ਹੈਂਡ ਬ੍ਰੇਕ ਵੀ ਇੱਧਰ ਦੂਸਰੀ ਸਾਈਡ ਚ ਆਉਣਾ ਜੀ ਮੈਂ ਇੱਧਰ ਵੀ ਆਪਾਂ ਦਿਖਾ ਦਈਏ ਕਿਸਾਨ ਵੀਰੋ ਰੇਸ ਆ ਗਈ ਪੈਰਾਂ ਵਾਲੀ ਤੇ ਆ ਆਪਣੇ ਬ੍ਰੇਕ ਆ ਗਏ ਸਮੂਥ ਦੇਖੋ ਕਿੰਨਾ ਸਰ ਹਾਂਜੀ ਹਾਂ ਬੜੀ ਸਮੂਥ ਆ ਰੇਸ ਕਿੰਨੀ ਸਮੂਥ ਹਾਂਜੀ ਹਾਂਜੀ ਤੇ ਆ ਸਸਪੈਂਡਰ ਲੋਕ ਆ ਗਏ ਜੀ ਇਹ ਡਿਫਰੈਂਸ਼ੀਅਲ ਲੋਕ ਸਰ ਦੱਸਾਂ ਇਹ ਡਿਫਰੈਂਸ਼ੀਅਲ ਲੋਕ ਬੋਲਦੇ ਇਸ ਨੂੰ ਤੇ ਫੂਡ ਚਾਂਦਾ ਸੀ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹ ਕੁਝ ਸੀਰੀਜ਼ ਆਇਆ ਸਾਡੇ ਚ ਵੀ ਤੇ ਹੁਣ ਇਹ ਫਾਚ ਵਰਡ ਮੈਕਸ ਸੀਰੀਜ਼ ਚ ਦੇ ਰਹੇ ਆ ਆਪਾਂ ਕਿਸਾਨ ਵੀਰੋ ਚਲੋ ਹੋਰ ਚੀਜ਼ਾਂ ਦੇਖੋ ਆ ਵੀ ਬਿਲਕੁਲ ਕਾਰਾਂ ਦੀ ਮੂਹ ਦਿੱਤੇ ਹੋਣੇ ਆ ਚੀਜ਼ਾਂ ਦੇਖੋ ਤੁਸੀਂ ਗਰਦ ਪੈਣ ਤੋਂ ਐ ਜਿਵੇਂ ਕਾਰਾਂ ਦੇ ਹੁੰਦਾ ਬਿਲਕੁਲ ਕਾਰ ਦੀ ਤਰ੍ਹਾਂ ਦਿੱਤਾ ਹੋਇਆ ਬਿਲਕੁਲ ਬਿਲਕੁਲ ਇੱਥੇ ਹੀ ਚਾਬੀ ਤੋਂ ਸਟਾਰਟ ਹੁੰਦਾ ਜੀ ਇਹ ਤੇ ਚਾਬੀ ਤੋਂ ਹੀ ਬੰਦ ਹੁੰਦਾ ਚਾਬੀ ਤੋਂ ਹੀ ਬੰਦ ਹੁੰਦਾ ਪਲੇਟਫਾਰਮ ਤੇ ਰਬੜ ਦੀ ਸਾਰੀ ਅਸੈਸਰੀ ਕੰਪਨੀ ਵੱਲੋਂ ਫਿਟਡ ਆ ਰਹੀ ਹੈ ਹਾਂਜੀ ਹਾਂਜੀ ਤੇ ਫੈਂਡਰਾਂ ਦੇ ਡਿਜ਼ਾਈਨ ਫੈਂਡਰਾਂ ਦੀ ਕਨੋਪੀ ਲਈ ਸਪੈਸ਼ਲ ਸਪੋਰਟ ਵੀ ਦਿੱਤੀ ਹੈ ਹੋਲ ਦਿੱਤੇ ਹੋਏ ਆ ਠੀਕ ਆ ਜੀ ਹਾਂ ਆਹ ਦਿੱਤੇ ਹੋਏ ਆ ਜੀ ਕੋਈ ਕਸਟਮਰ ਨੂੰ ਉਲਝਣ ਦੀ ਲੋੜ ਨਹੀਂ ਹੈ ਵੀ ਹੋਲ ਕਿੱਥੇ ਕਰਵਾਉਣੇ ਆ ਠੀਕ ਆ ਜੀ ਬਸ ਫਾਈਬਰ ਕਨੋਪੀ ਵਾਲਾ ਇੱਕ ਵਾਰ ਉਹਨੂੰ ਦਿਖਾ ਦਿਓ ਹਾਂਜੀ ਜਿੰਨੀ ਵਧੀਆ ਫਿਟਿੰਗ ਇੱਥੇ ਆਣੀ ਹੈ ਮੈਨੂੰ ਲੱਗਦਾ ਹਾਂ ਸ਼ਾਇਦ ਹੀ ਕਿਸੇ ਤੇ ਆਊਗੀ ਇਦਾਂ ਕੋਈ ਦੇ ਨਹੀਂ ਰਿਹਾ ਕਿਸਾਨ ਵੀਰੋ ਦੇਖੋ ਸਾਈਡ ਮਿਰਰ ਵੀ ਦੇਖੋ ਕਿੰਨਾ ਵਧੀਆ ਡਿਜ਼ਾਈਨ ਕਰਕੇ ਲਾਇਆ ਹੋਇਆ ਕੱਲੀ ਕੱਲੀ ਚੀਜ਼ ਸਲਾਂਸਰ ਵਗੈਰਾ ਦੇਖ ਲਓ ਤੁਸੀਂ ਐਨ ਪੂਰਾ ਜਿਵੇਂ ਆਪਾਂ ਕਹਿੰਦੇ ਵੀ ਮੋਡੀਫਾਈ ਟਰੈਕਟਰ ਕਰਾਉਣਾ ਇਹਨੂੰ ਮੋਡੀਫਾਈ ਕਰਾਉਣ ਦੀ ਲੋੜ ਨਹੀਂ ਹੈ ਪਹਿਲਾਂ ਹੀ ਮੋਡੀਫਾਈ ਹੋਇਆ ਆ ਬਿਲਕੁਲ ਸਰ ਬਿਲਕੁਲ ਤੇ ਬੈਕ ਟਾਇਰਾਂ ਦੀ ਗੱਲ ਕਰੀਏ ਆਪਾਂ 16x28 ਦੇ ਟਾਇਰ ਨੇ MRF ਦੇ ਤੇ ਵੀ ਜੀ ਆਪਾਂ ਬੈਕ ਸਾਈਡ ਤੋਂ ਵੀ ਦੱਸ ਦਈਏ ਮਾੜਾ ਜਿਹਾ ਕਿਸਾਨਾਂ ਨੂੰ ਬਿਲਕੁਲ ਫਿਰ ਆਪਾਂ ਉੱਪਰ ਬਹਿ ਕੇ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ ਬਾਸ ਸੁਣਾਉਂਦੇ ਆ ਕਿੱਦਾਂ ਦਾ ਸਾਊਂਡ ਆ ਟਰੈਕਟਰ ਦਾ ਇਹ ਸਰ ਹੈਵੀ ਡਿਊਟੀ ਹੈ ਬੈਕ ਐਂਡ ਸਾਰਾ ਇਹਦਾ ਠੀਕ ਆ ਜੀ ਤੇ ਡਿਸਟ੍ਰੀਬਿਊਟਰ ਦਾ ਕੰਟਰੋਲ ਸਾਰਾ ਮਤਲਬ ਪਿੱਛੇ ਡਬਲ ਡਿਸਟ੍ਰੀਬਿਊਟਰ ਇਜ਼ੀ ਐਡਜਸਟ ਕਰ ਸਕੀਏ
ਪਹਿਲਾਂ ਉਸ ਸਾਈਡ ਤੇ ਵੀ ਆਂਦਾ ਸੀ ਹਾਂਜੀ ਲੇਕਿਨ ਇਹ ਥੋੜਾ ਜਿਹਾ ਬਾਹਰ ਕਰ ਦਿੱਤਾ ਵੀ ਈਜ਼ੀ ਹੱਥ ਪੈ ਜਾਵੇ ਫਾਰਮਰ ਦਾ ਹਾਂਜੀ ਹਾਂਜੀ ਤੇ ਬਾਕੀ ਸਾਰਾ ਹੈਵੀ ਹੈ ਤੁਸੀਂ ਇਹ ਪੱਤੀਆਂ ਦੇਖੋਗੇ ਇਹਦੀਆਂ ਸਪੋਰਟ ਵਾਲੀਆਂ ਬੈਕ ਐਂਡ ਵੈਸੇ ਦੇਖੋਗੇ ਤੇ ਹੈਵੀ ਹੈ ਬਹੁਤ ਹੈਵੀ ਹੈ ਪੂਰਾ ਹੈਵੀ ਲੱਗਿਆ ਦੇਖੋ ਆਹ ਦੇਖੋ ਆਰਮ ਮੋਟਾਈ ਦੇਖੋ ਉਹਦੀ ਮੋਟਾਈ ਦੇਖੋ ਕਿਸਾਨ ਵੀਰੋ ਕਿੰਨੀ ਮੋਟੀ ਹੈ ਇੰਨੀ ਕਿਸੇ ਟਰੈਕਟਰ ਦੀ ਹੈ ਨਹੀਂ ਯਾਨੀ ਬਿਲਕੁਲ ਸਾਰੀ ਚੀਜ਼ ਆਹ ਚੀਜ਼ ਦੀ ਮੋਟਾਈ ਦੇਖੋ ਯਾਨੀ ਪੂਰਾ ਹੈਵੀ ਲੱਗਿਆ ਹੋਇਆ ਇਹਦੀਆਂ ਬ੍ਰੇਕਾਂ ਕਿਹੜੀਆਂ ਤੇਲ ਚ ਡੁੱਬੀਆਂ ਬ੍ਰੇਕਾਂ ਤੇਲ ਡੁੱਬੀਆਂ ਹੋਈਆਂ ਬ੍ਰੇਕਾਂ ਸਰ ਠੀਕ ਹੈ ਜੀ ਮਸਟ ਬ੍ਰੇਕ ਨੇ ਤੇ ਬੈਕ ਸਾਈਡ ਤੋਂ ਇੰਡੀਕੇਟਰ ਦੇਖੋ ਐਨ ਪੂਰੇ ਵਧੀਆ ਬਣਾਏ ਹੋਏ ਨੇ ਲੁੱਕ ਇਹਦੀ ਆ ਬੈਕ ਲਾਈਟ ਲੱਗੀ ਹੋਈ ਹੈ ਇਹ ਐਲਈਡੀ ਲਾਈਟ ਹੈ ਹਾਂਜੀ ਹਾਂ ਤੇ ਇਹਦਾ ਬਟਨ ਵੀ ਸਟਾਈਲਿਸ਼ ਹੈ ਹਾਂਜੀ ਹਾਂ ਉੱਪਰ ਥੱਲੇ ਕਰ ਸਕਦੇ ਆ ਰਿਫਲੈਕਟਿਵ ਟਾਪ ਲੈਂਕ ਵਗੈਰਾ ਹੁੱਕ ਵਗੈਰਾ ਸਾਰੀ ਕੰਪਨੀ ਨਾਲ ਦਿੰਦੀ ਹੈ ਥੋੜਾ ਤੁਹਾਨੂੰ ਬੈਕ ਤੋਂ ਸਾਰਾ ਹੀ ਦਿਖਾਉਂਦੇ ਆ ਡਰਾਈਵਿੰਗ ਸੀਟ ਸਰ ਟੋਟਲੀ ਚੇਂਜ ਹੈ ਇਸ ਦੀ ਹਾਂਜੀ ਹਾਂਜੀ ਤੇ ਅੱਛੀ ਕੰਫਰਟੇਬਲ ਸੀਟ ਹੈ ਤੁਸੀਂ ਬੈਠ ਕੇ ਵਿਊ ਵੀ ਦਿਓ ਕਸਟਮਰ ਹਾਂਜੀ ਹਾਂਜੀ ਯਾਨੀ ਇਹਦੇ ਵਿੱਚ ਕੁਆਲਿਟੀ ਵਿੱਚ ਕੰਪਨੀ ਕੋਈ ਕੰਪਰੋਮਾਈਜ਼ ਨਹੀਂ ਕਰਦੀ ਯਾਨੀ ਪੂਰੀ ਬੈਸਟ ਕੁਆਲਿਟੀ ਦਿੰਦੀ ਆ ਸਰ ਇਹ ਵਰਲਡ ਮੈਕਸ ਸੀਰੀਜ਼ ਸੀਗੀ ਹਾਂਜੀ ਹਾਂਜੀ ਤੇ ਹੁਣ ਇੰਡੀਆ 'ਚ ਆਈ ਹੈ ਤੇ ਅੱਛਾ ਪਹਿਲਾਂ ਵਰਲਡ ਦੇ ਵਿੱਚ ਜਾਂਦੀ ਬਿਲਕੁਲ ਬਿਲਕੁਲ ਠੀਕ ਹੈ ਜੀ ਠੀਕ ਹੈ ਮਤਲਬ ਕਿ 100 ਕੰਟਰੀ ਦੇ ਕਰੀਬ ਇਹ ਟਰੈਕਟਰ ਸਪਲਾਈ ਹੁੰਦਾ ਸੀ ਪਹਿਲਾਂ ਠੀਕ ਹੈ ਜੀ ਹੁਣ ਇੰਡੀਆ 'ਚ ਲਾਂਚ ਕੀਤਾ ਹੈ 100 ਕੰਟਰੀਆਂ ਦੇ ਵਿੱਚ ਇਹ ਆਪਣਾ ਸਪਲਾਈ ਹੁੰਦਾ ਜੀ ਸਪਲਾਈ ਹੁੰਦਾ ਠੀਕ ਹੈ ਜੀ ਬਿਲਕੁਲ ਤੇ ਚਲੋ ਹੁਣ ਆਪਾਂ ਦਰਸ਼ਕਾਂ ਨੂੰ ਸਾਉਂਡ ਵੀ ਸੁਣਾ ਦਈਏ ਸਟਾਰਟ ਕਰਕੇ ਟ੍ਰੈਕਟਰ ਦਿਖਾ ਦਈਏ ਕਿ ਨਹੀਂ ਕਿੱਦਾਂ ਦਾ ਬਿਲਕੁਲ ਸਰ ਹਾਂ ਤੇ ਕਿਸਾਨ ਵੀਰੋ ਇਹਦੇ ਉੱਪਰ ਬਹਿ ਕੇ ਤੁਸੀਂ ਵਿਊ ਦੇਖੋ ਕਿੱਦਾਂ ਦਾ ਆਉਂਦਾ ਮੈਂ ਉੱਪਰ ਬੈਠਾ ਯਾਨੀ ਪੂਰੀਆਂ ਲੱਤਾਂ ਖੁੱਲੀਆਂ ਜਿਵੇਂ ਮਰਜ਼ੀ ਲਸਾਲ ਕੇ ਬੈਠੋ ਬ੍ਰੇਕਾਂ ਨੂੰ ਦੱਬਣ ਨੂੰ ਕਲੱਚ ਦੱਬਣ ਨੂੰ ਯਾਨੀ ਪੂਰਾ ਕੰਫਰਟੇਬਲ ਆ ਤੇ ਆਪਾਂ ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਵਾਂਗੇ ਨਾਲੇ ਸੁਣਾਵਾਂਗੇ ਇਹਦਾ ਸਾਊਂਡ ਨਾਲੇ ਆ ਤੁਹਾਨੂੰ ਮੂਡ ਦਿਖਾਵਾਂਗੇ ਜਿਹੜੇ ਲੱਗੇ ਹੋਏ ਇਹਦੇ ਨੋਰਮਲ ਇੱਕੋ ਮੂਡ ਇਹਦੇ ਤੇ ਆਪਾਂ ਕਰਨ ਲੱਗੇ ਹਾਂ ਸਟਾਰਟ ਹੁਣ ਨਾਲੇ ਸੁਣਿਓ ਸਾਊਂਡ ਪਹਿਲਾਂ ਇੰਸਟਰੂਮੈਂਟ ਕਲੱਸਟਰ ਦੇਖੋ ਤੁਸੀਂ ਸਾਰੀਆਂ ਲਾਈਟਾਂ ਦੇ ਵਿੱਚ ਆਉਂਦੀਆਂ ਨੇ ਜੋ ਕੋਈ ਖਰਾਬੀ ਆ ਕੋਈ ਵੀ ਪ੍ਰੋਬਲਮ ਹੋਊਗੀ ਤੁਹਾਨੂੰ ਆਪਣੇ ਇਹਦੇ ਵਿੱਚ ਦਿਖੂਗੀ ਕੋਡ ਆ ਜਾਏਗਾ ਇੱਥੇ ਹਾਂ ਅੱਛਾ ਕੋਡ ਆ ਜਾਏਗਾ ਕੋਡ ਆ ਜਾਏਗਾ ਤੇ ਉਹ ਕੋਡ ਦਾ ਪਤਾ ਚੱਲ ਜਾਂਦਾ ਕੀ ਪ੍ਰੋਬਲਮ ਆਈ ਹੈ ਤੇ ਆਪ ਹੀ ਦੱਸ ਦਿੰਦਾ ਆਪਣੀ ਪ੍ਰੋਬਲਮ ਅੱਛਾ ਜੀ ਠੀਕ ਆ ਤੇ ਆਪਾਂ ਕਰਦੇ ਹਾਂ ਸਟਾਰਟ ਆਹ ਦੇਖੋ ਸਾਊਂਡ ਕਿਸਾਨ ਵੀਰੋ ਕਿੰਨਾ ਪਿਆਰਾ ਸਾਊਂਡ ਆ ਟਰੈਕਟਰ ਦਾ ਤੇ ਆਹ ਦੇਖ ਸਕਦੇ ਹੋ ਤੁਸੀਂ ਬੱਚੇ ਤੇ ਤੇ ਆਪਾਂ ਹੁਣ ਤੁਹਾਨੂੰ ਰੇਸ ਦੇ ਕੇ ਵੀ ਦਿਖਾਉਂਦੇ ਹਾਂ ਬਿਲਕੁਲ ਵੀ ਧੂੰਆਂ ਨਹੀਂ ਦੇ ਰਿਹਾ ਟਰੈਕਟਰ ਦੇਖੋ ਆਹ ਦੇਖੋ ਤੁਸੀਂ ਧੂੰਆਂ ਬਿਲਕੁਲ ਨਹੀਂ ਦੇ ਰਿਹਾ ਦੇਖੋ ਟੈਕਨੋਲੋਜੀ ਦਾ ਫਰਕ ਹੈ ਸੀਆਰਡੀ ਟਰੈਕਟਰ ਆ ਬਾਕੀ ਬਾਈ ਜੀ ਨੇ ਤੁਹਾਨੂੰ ਇੱਕੋ ਮੋਡ ਲਾ ਕੇ ਦਿਖਾਉਂਦੇ ਆ ਰੇਸ ਦੇ ਕੇ ਆਪਾਂ ਹੱਥਾਂ ਵਾਲੀ ਇਹ ਮੋਡ ਨੇ ਇੱਕੋ ਤੇ ਹੈ ਨੋਰਮਲ ਸਾਊਂਡ ਦਾ ਫਰਕ ਪਏਗਾ ਹਾਂਜੀ ਇਹਨਾਂ ਦੇ ਵਿੱਚ ਵੱਖਰਾ ਵੱਖਰਾ ਤੇਲ ਖਾਂਦਾ ਇਹ 1 ਅਕਤੂਬਰ ਦੇ ਮਹੀਨੇ ਹੀ ਲਾਂਚ ਹੋਇਆ ਬਿਲਕੁਲ ਨਵਾਂ ਟਰੈਕਟਰ ਆ ਤੇ ਹਾਂਜੀ ਵੀਰ ਜੀ ਕਿਸਾਨਾਂ ਨੂੰ ਪ੍ਰੋਪਰ ਜਾਣਕਾਰੀ ਦੇਣ ਲਈ ਥੋੜਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਤੁਸੀਂ ਐਨ ਕੱਲੀ ਕੱਲੀ ਜਾਣਕਾਰੀ ਦਿੱਤੀ ਨਿੱਕੀ ਨਿੱਕੀ ਤੇ ਥੈਂਕ ਯੂ ਵੈਰੀ ਮੱਚ ਥੈਂਕ ਯੂ ਸਰ ਥੈਂਕ ਯੂ ਹਾਂਜੀ ਕਿਸਾਨ ਵੀਰੋ ਇਹ ਕਿੱਦਾਂ ਦੀ ਲੱਗੀ ਤੁਹਾਨੂੰ ਜਾਣਕਾਰੀ ਤੇ ਨਾਲੇ ਬਾਈ ਉਹਨਾਂ ਦੀ ਏਜੰਸੀ ਦਾਣਾ ਮੰਡੀ ਦੇ ਵਿੱਚ ਆ ਪੱਲਾ ਏਜੰਸੀ ਫਾਰਮ ਟਰੈਕ ਤੁਸੀਂ ਇਹਨਾਂ ਦਾ ਫੋਨ ਨੰਬਰ ਆਪਾਂ ਆਪਣੀ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਵਾਂਗੇ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ ਜੇ ਟਰੈਕਟਰ ਦੀ ਬੁਕਿੰਗ ਕਰਾਉਣੀ ਆ ਕਿਉਂਕਿ ਨਵੇਂ ਟਰੈਕਟਰ ਨੇ ਇਹ ਬੁਕਿੰਗ ਤੇ ਚੱਲ ਰਹੇ ਨੇ ਤੇ ਜੇ ਤੁਸੀਂ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਫੇਸਬੁੱਕ ਦੇ ਤੋਂ ਫਾਲੋ ਕਰਨਾ ਤੇ ਹੁਣ ਦੀ ਆਪਾਂ ਨੂੰ ਇਜਾਜ਼ਤ ਮਿਲਾਂਗੇ ਨੈਕਸਟ ਵੀਡੀਓ ਵਿੱਚ ਧੰਨਵਾਦ।